ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਕਿੱਦਾਂ? ਠੀਕ ਠਾਕ ਹੋ? ਚੜ੍ਹਦੀ ਕਲਾ? ਅੱਛਾ ਬਾਈ, ਬਹੁਤ ਸਾਰੇ ਵੀਰਾਂ ਦੇ ਸੀਗੇ ਕੁਐਸਚਨ ਕਿ ਜਿਹੜੇ ਅੰਡੇ ਨਹੀਂ ਜਾਨਵਰ ਪ੍ਰੋਪਰ ਲਾਉਂਦੇ, ਜੇ ਲਾਉਂਦੇ ਆ ਤਾਂ ਕੱਚੇ ਆ। ਵੀਰੇ, ਜਾਨਵਰਾਂ ਨੂੰ ਨਾ ਮਲਟੀ ਵਿਟਾਮਿਨ ਅਤੇ ਕੈਲਸ਼ੀਅਮ ਇਹ ਲਗਾਤਾਰ ਦਿਆ ਕਰੋ, ਬੰਦ ਨਾ ਕਰਿਆ ਕਰੋ ਜੋੜੇ ਲਾਉਣ ਤੋਂ ਪਹਿਲਾਂ। ਜਿਵੇਂ ਹੁਣ ਜਿਹੜੇ ਭਰਾਵਾਂ ਨੂੰ ਪ੍ਰੋਬਲਮ ਆ ਰਹੀ ਹੈ ਵੀਰ ਜੀ, ਜਿਹੜੇ ਅੰਡੇ ਹੁੰਦੇ ਆ ਆਪਾਂ ਖਾਂਦੇ ਇਹਨਾਂ ਦੇ ਛਿਲਕੇ, ਕੋਲਾ ਜਿਵੇਂ ਆਪਾਂ ਚੁੱਲ੍ਹੇ ਚਾਲੇ ਚੱਕ ਮਚਾਉਂਦੇ ਹਾਂ, ਵਿੱਚ ਕੋਲਾ ਰਹਿ ਜਾਂਦਾ ਲੱਕੜਾਂ ਦਾ, ਉਹ ਲੈ ਲੈਣਾ। ਸਲੇਟੀਆਂ ਲੈ ਲੈਣੀਆਂ ਜੀ, ਠੀਕ ਹੈ ਜੀ। ਅਤੇ ਪਿੱਲੀ ਇੱਟ ਪੁਰਾਣੀ ਲੈਣੀ ਆ, ਨਵੀਂ ਨਹੀਂ ਇੱਟ ਲੈਣੀ। ਨਵੀਆਂ ਜਿਹੜੀਆਂ ਅੱਜ ਕੱਲ੍ਹ ਇੱਟਾਂ ਇਹਨਾਂ ਦੇ ਵਿੱਚ ਬਾਈ ਜੀ ਨੂਣ ਜ਼ਿਆਦਾ ਹੁੰਦਾ, ਸਾਲਟ ਬਹੁਤ ਜ਼ਿਆਦਾ ਪਾਉਂਦੇ ਆ। ਕੋਈ ਪੁਰਾਣਾ ਮਕਾਨ ਕਿਸੇ ਨੇ ਢਾਇਆ ਹੈ ਨਾ, ਤਾਂ ਉੱਥੋਂ ਇੱਟਾਂ ਤੁਸੀਂ ਚੱਕ ਲਿਆਓ, ਪੰਜ ਚਾਰ ਲਿਆ ਕੇ ਜ਼ਰੂਰ ਰੱਖੋ ਘਰੇ, ਅਤੇ ਇੱਕ ਇੱਟ ਨੂੰ ਪਾਣੀ ਦੇ ਵਿੱਚ ਡੁਬੋ ਦਿਉ, ਇੱਕ ਦਿਨ ਪਈ ਰਹਿਣ ਦਿਉ, ਕੋਈ ਗੱਲ ਨਹੀਂ। ਦੂਜੇ ਦਿਨ ਨੂੰ ਉਹਨੂੰ ਕੁੱਟ ਲਓ, ਕੁੱਟ ਕੇ ਥੋੜ੍ਹੀ ਬਹੁਤ ਬਰੀਕ ਕਰ ਲੈਣੀ ਆ। ਅਤੇ ਵੀਰੇ, ਸਾਰੀਆਂ ਚੀਜ਼ਾਂ ਨਾ ਯਾਨੀ ਕਿ ਜਾਨਵਰ ਜਿਵੇਂ ਜਿੰਨਾ ਕੁ ਚੌਕ ਸਕਦੇ ਆ ਉਨਾ ਕੁ ਬਰੀਕ ਚੂਰਾ ਕਰਕੇ, ਅਤੇ ਇਹਨਾਂ ਨੂੰ ਤੁਸੀਂ ਰੱਖੋ ਜਾਨਵਰਾਂ ਨੂੰ, ਠੀਕ ਹੈ। ਜੋੜੇ ਲਾਉਣ ਤੋਂ ਪਹਿਲਾਂ ਘੱਟੋ ਘੱਟ ਡੇਢ ਦੋ ਮਹੀਨੇ ਪਹਿਲਾਂ ਇਹ ਪਾਉਣਾ ਸਟਾਰਟ ਕਰ ਲਓ। 100% ਵੀਰੇ ਅੰਡੇ ਵੀ ਦੇਣਗੇ ਜਾਨਵਰ, ਠੀਕ ਆ, ਅਤੇ ਤੁਹਾਡੇ ਜਿਹੜੇ ਹੈਗੇ ਨੇ ਉਹ ਫੋਕੇ ਵੀ ਨਹੀਂ ਹੋਣਗੇ, ਕੱਚੇ ਨਹੀਂ ਨਿਕਲਣਗੇ। ਅਤੇ ਜਿਹੜੇ ਭਰਾਵਾਂ ਨੂੰ ਜ਼ਿਆਦਾ ਪ੍ਰੋਬਲਮ ਆਈ ਹੋਈ ਆ, ਉਹ ਵੀਰੇ ਸਾਰੇ ਟ੍ਰੀਟਮੈਂਟ ਦੇ ਨਾਲ ਫੋਲਿਕ ਐਸਿਡ ਆਉਂਦੀ ਆ ਗੋਲੀ, ਫੋਲਿਕ ਐਸਿਡ, ਠੀਕ ਹੈ ਜੀ। ਉਹ ਜਿਵੇਂ ਅੱਧੀ ਗੋਲੀ ਸੁਬਹਾ, ਠੀਕ ਹੈ ਜੀ, ਜਿਵੇਂ ਦਾਣਾ ਪਾਣੀ ਪਾ ਦਿੰਦੇ ਹਾਂ ਜਾਨਵਰਾਂ ਨੂੰ, ਅਤੇ ਦੋ ਗੋਲੀਆਂ ਦਾ ਯਾਨੀ ਕਿ 4 ਦਿਨਾਂ ਦੇ ਵਿੱਚ ਅੱਧੀ ਅੱਧੀ ਗੋਲੀ ਦੇ ਕੇ, ਅਤੇ ਉਹਦਾ ਕੋਰਸ ਕਰਾ ਦਿਓ ਤੁਸੀਂ। ਤੜਕਣ 'ਚ ਦਾਣਾ ਦੂਣਾ ਪਾ ਦਿੰਦੇ ਹੋ, ਉਦੋਂ ਬਾਅਦ ਦੇ ਵਿੱਚ ਅੱਧੀ ਗੋਲੀ ਦੇ ਦਿਓ, ਅਤੇ ਵੀਰੇ 100% ਤੁਹਾਡੇ ਜਾਨਵਰ ਹੈ ਜਿਹੜੇ ਜਿਨ੍ਹਾਂ ਦੇ ਰੁਕੇ ਵੀ ਹੋਏ ਆ, ਅਤੇ ਉਹ ਆਹ ਗੋਲੀ ਯੂਜ਼ ਕਰ ਸਕਦੇ। ਨਹੀਂ ਤਾਂ ਕੀ ਹੁੰਦਾ ਕਿ 15-20 ਦਿਨ ਮਹੀਨਾ ਆਪਾਂ ਵੀਰੇ ਕੈਲਸ਼ੀਅਮ ਪਾਉਂਦੇ ਹਾਂ, ਉਦੋਂ ਬਾਅਦ 'ਚ ਆਪਾਂ ਜੋੜਾ ਲਾ ਦਿੰਦੇ ਹਾਂ ਵੀਰੇ, 4-4, 5-5 ਮਹੀਨਿਆਂ ਵੱਧ ਜਾ ਕੇ ਚੀਜ਼ਾਂ ਵਰਕ ਕਰਦੀਆਂ। ਆ ਵੀਰੇ, ਬਹੁਤ ਸਾਰੇ ਵੀਰਾਂ ਭਰਾਵਾਂ ਦੇ ਟੈਕਸਟ ਆਉਂਦੇ ਆ, ਗਰੁੱਪ 'ਤੇ ਵੀ ਟੈਕਸਟ ਆਉਂਦੇ ਆ ਵੀ ਯਾਰ ਸਾਡੇ ਜਿਹੜੇ ਜਾਨਵਰ ਆ ਉਹ ਆਂਡੇ ਨਹੀਂ ਦਿੰਦੇ, ਆਂਡਿਆਂ ਤੋਂ ਰੁਕੇ ਹੋਏ ਆ। ਇਹ ਆਹ ਦੇਖ ਸਕਦੇ ਹੋ ਬਾਈ, ਇਹਦੇ ਵਿੱਚ ਚਿਪਸ ਆ, ਠੀਕ ਹੈ ਜੀ, ਅਤੇ ਪਿੱਲੀ ਇੱਟ ਆ, ਮਿੱਟੀ ਕੋਈ ਨਹੀਂ ਇਹਦੇ ਵਿੱਚ, ਆਂਡਿਆਂ ਦੇ ਛਿਲਕੇ ਸੁਲਕੇ ਸਲੇਟੀਆਂ ਕੁੱਟ ਕੇ ਹੋਰ ਸਾਰਾ ਲਟਰਮ ਪਟਰਮ, ਜੇ ਤਾਂ ਕੋਈ ਘਰੇ ਬਣਾ ਸਕਦਾ ਉਹਦੇ ਵਿੱਚ ਤੁਸੀਂ ਕੀ ਕਰਨਾ ਵੀ ਪਿੱਲੀਆਂ ਇੱਟਾਂ ਤੋਂ ਪਾਣੀ 'ਚ ਡੁਬੋ ਦਿਓ ਇੱਕ ਅੱਧਾ ਦਿਨ, ਸਾਫ਼ ਕਰਕੇ ਉਹਨਾਂ ਨੂੰ ਇੰਨੀਆਂ ਬਰੀਕ ਕੁੱਟਣੀਆਂ ਜਿਹੜੇ ਕਿ ਦਾਣਿਆਂ ਵਾਂਗੂ ਖਾ ਸਕਣ। ਮਿੱਟੀ ਨਹੀਂ ਬਣਾਉਣੀ, ਕੋਟਾ ਬਲੌਕ ਹੋ ਜਾਂਦਾ, ਠੀਕ ਆ। ਅਤੇ ਉਦੋਂ ਬਾਅਦ ਦੇ ਵਿੱਚ ਸਲੇਟੀਆਂ ਦੇ ਪਾ ਲਓ 2 ਕੁ ਪੈਕਟ ਜੇ, ਆਂਡਿਆਂ ਦੇ ਛਿਲਕੇ ਆ ਜਿਹੜੇ ਜਿੱਥੇ ਕਈ ਵਾਰੀ ਰੇੜੀ ਰੂੜੀ ਹੁੰਦੀ ਆ, ਪੈਂਟ ਲੱਗੀ ਹੋਈ ਉਹਨੂੰ ਲਿਫਾਫਾ ਫੜਾਇਆ, ਉਹਨਾਂ ਨੂੰ ਧੁੱਪ ਲਵਾ ਕੇ ਸੁਕਾ ਕੇ ਅਤੇ ਵਿੱਚ ਉਹ ਕੁੱਟ ਲਓ, ਠੀਕ ਹੈ ਜੀ। ਕੋਲਾ ਵਗੈਰਾ ਕੁੱਟ ਸਕਦੇ ਹਾਂ ਆਪਾਂ, ਜਿਹੜਾ ਲੱਕੜ ਦਾ ਕੋਲਾ ਹੁੰਦਾ। ਅਤੇ ਇਹ ਚੀਜ਼ਾਂ ਤੁਹਾਡੇ 12-30 ਦਿਨ ਖੁੱਡਿਆਂ ਦੇ ਵਿੱਚ ਪਈਆਂ ਹੋਣੀਆਂ ਚਾਹੀਦੀਆਂ, ਠੀਕ ਹੈ ਵੀਰੇ। ਆਪਾਂ ਜਿਵੇਂ ਉਹ ਉੱਧਰ ਸਾਹਮਣੇ ਉਹ ਪਿਆ ਵਾ, ਉਵੇਂ ਆਹ ਭਰ ਦੇਣਾ, ਸਾਫ਼ ਕੀਤਾ ਆਹ ਭਰ ਦੇਣਾ ਆਪਾਂ ਪਾ ਦੇਣਾ ਵਿੱਚ, ਅਤੇ 12-30 ਦਿਨ ਬਾਈ ਐਂ ਪਿਆ ਰਹਿੰਦਾ। ਅਤੇ ਨਾ ਤੁਹਾਡੇ ਜਾਨਵਰਾਂ ਦੇ ਛੇਤੀ ਮਲੱਪ ਵੜਨ ਕੋਟ ਦੇ ਵਿੱਚ, ਅਤੇ ਨਾ ਵੀਰੇ ਤੁਹਾਡੇ ਜਾਨਵਰ ਆਂਡਿਆਂ ਤੋਂ ਰੁਕਣ, ਠੀਕ ਹੈ ਜੀ। ਨਾ ਭਰਾ ਵਾ ਸੱਪਾ ਛਾਪਾ, ਠੀਕ ਆ। ਅਤੇ ਜੇ ਕੋਈ ਹੈਲਪ ਦੀ ਲੋੜ ਆ ਉਹਦੇ ਨੰਬਰ 'ਤੇ ਵੀ ਕੰਟੈਕਟ ਕਰ ਸਕਦੇ ਹਾਂ। ਅਤੇ ਅਸੀਂ ਯੂਟਿਊਬ ਹੈਗਾ ਸਤਪਾਲ ਸੰਧੂ ਬਲੌਗ ਦਾ, ਸਤਪਾਲ ਮੈਂ ਤੁਹਾਨੂੰ ਲਿੰਕ ਵੀ ਪਾ ਦੂੰਗਾ, ਸਤਪਾਲ ਸੰਧੂ ਬਲੌਗ, ਅਤੇ ਸਤਪਾਲ ਸੰਧੂ ਬਲੌਗ 'ਤੇ ਪੇਜ ਵੀ ਆ ਅਤੇ ਯੂਟਿਊਬ ਚੈਨਲ ਵੀ ਆ। ਮੈਨੂੰ ਵੀਰੇ ਉਹ ਇਕੱਲੇ ਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਇੱਕ ਤਾਂ ਗਰੁੱਪ ਸਾਹਮਣੇ ਪੈਂਦੇ ਆ, ਅਤੇ ਆਪਣਾ ਭਰਾ ਜਿਹੜਾ ਸਤਪਾਲ ਛਾਪਾ, ਠੀਕ ਆ, ਉਹਨੇ ਯੂਟਿਊਬ ਚੈਨਲ ਬਣਾਇਆ, ਉਹਦੇ 'ਤੇ ਅਪਡੇਟ ਆਪਣੀਆਂ ਵੀਡੀਓ ਵਗੈਰਾ ਸਾਰਾ ਕੁਛ ਉਹ 'ਤੇ ਆਇਆ ਕਰੂ। ਤੁਸੀਂ ਕਿਰਪਾ ਕਰਕੇ ਚੈਨਲ ਜ਼ਰੂਰ ਉਹਦਾ ਸਬਸਕ੍ਰਾਈਬ ਕਰ ਲਿਓ, ਤਾਂ ਕਿ ਤੁਹਾਨੂੰ ਜਿਹੜੀ ਵੀ ਕੋਈ ਆਪਣੀ ਨਵੀਂ ਵੀਡੀਓ ਅਪਡੇਟ ਪਾਵਾਂਗੇ ਤੁਹਾਨੂੰ ਮਿਲਦੀ ਰਹੇ।